Hello everyone and welcome back to Sabbath School. ਸਾਰਿਆਂ ਨੂੰ ਸਬਤ ਸਕੂਲ ਦੇ ਵਿੱਚ ਜੀਆਂ ਕਹਿੰਦੇ ਹਾਂ। Now today is a really exciting day ਅੱਜ ਦਾ ਦਿਨ ਜਿਹੜਾ ਹੈ ਬਹੁਤ ਹੀ ਦਿਲਚਸਪ ਹੈ because today we start our brand new quarterly. ਕਿਉਂਕਿ ਇੱਕ ਨਵੇਂ ਸਬਕ ਅਸੀਂ 3 ਮਹੀਨਿਆਂ ਵਾਸਤੇ ਸਿੱਖਣ ਲਈ ਬੈਠੇ ਹਾਂ। Now, if you're not a Seventh-day Adventist Christian, you probably have no idea what that means. ਅਗਰ ਤੁਸੀਂ ਸੈਵਨਥ ਐਡਵੈਂਟਿਸਟ ਕਲੀਸਿਆ ਦੇ ਬਾਰੇ ਨਹੀਂ ਜਾਣਦੇ ਤਾਂ ਇਹ ਲੈਸਨ ਇੱਕ ਬਿਲਕੁਲ ਹੀ ਨਵਾਂ ਹੋਏਗਾ ਤੁਹਾਡੇ ਲਈ। So I'm going to take just 1 minute to explain how our Sabbath School program works. ਔਰ ਅਸੀਂ 1 ਮਿੰਟ ਦੇ ਵਿੱਚ ਹੀ ਸਭ ਬਿਆਨ ਕਰਾਂਗੇ ਕਿ ਇਹ ਸਬਤ ਸਕੂਲ ਕਿਸ ਤਰ੍ਹਾਂ ਚੱਲਦਾ ਹੈ। If you're already an Adventist, ਅਗਰ ਤੁਸੀਂ ਪਹਿਲਾਂ ਹੀ ਸੈਵਨਥ ਐਡਵੈਂਟਿਸਟ ਕਲੀਸਿਆ ਦੇ ਸ਼ਰੀਕ ਹੋ just fast forward ਔਰ ਬਸ ਅੱਗੇ ਸੋਚੋ ਹੋਰ and I'll catch up with you in about 1 minute. ਔਰ 1 ਮਿੰਟ ਦੇ ਬਾਅਦ ਹੀ ਤੁਹਾਡੇ ਨਾਲ ਫਿਰ ਗੱਲਬਾਤ ਕਰਾਂਗੇ। So our entire Sabbath School program centers on our quarterly. ਔਰ ਜਿਹੜਾ ਸਬਤ ਸਕੂਲ ਦੇ ਸਾਡੇ ਲੈਸਨ ਹੁੰਦੇ ਨੇ ਇਹ ਇੱਕ ਹੀ ਸਰਲੇਖ ਦੇ ਉੱਤੇ ਇੱਕ ਹੀ ਮਜ਼ਮੂਨ ਦੇ ਉੱਤੇ 13 ਹਫ਼ਤਿਆਂ ਦੇ ਵਿੱਚ ਵੰਡਿਆ ਜਾਂਦਾ, ਜਿਹਦਾ ਮਤਲਬ ਆ ਕਿ So our Sabbath School quarterly is our lesson book. ਔਰ ਆ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਇਹ ਸਾਡੀ ਇੱਕ ਕਿਤਾਬ ਹੁੰਦੀ ਹੈ। We get a new one every single quarter. ਹਰ 3 ਮਹੀਨਿਆਂ ਦੇ ਵਿੱਚ ਅਸੀਂ ਨਵਾਂ ਸਬਕ ਸਿੱਖਦੇ ਹਾਂ ਜਿਹਦੇ ਵਿੱਚ ਇੱਕ ਕਿਤਾਬ ਮਿਲਦੀ ਹੈ ਪੜ੍ਹਨ ਵਾਸਤੇ। Hence the name the quarterly. ਇਸੇ ਕਰਕੇ ਅਸੀਂ ਇਹਨਾਂ ਨੂੰ ਕੁਆਰਟਰਲੀ ਕਹਿੰਦੇ ਹਾਂ। Now each quarter or quarterly ਹਰ ਲੈਸਨ ਜਿਹੜੇ ਲੜੀਵਾਰ ਹੁੰਦੇ ਆ 3 ਮਹੀਨਿਆਂ ਦੇ ਵਿੱਚ it focuses on one particular topic. ਔਰ ਉਹਦੇ ਵਿੱਚ ਇੱਕ ਸਬਜੈਕਟ ਅਸੀਂ ਲੈ ਲੈਂਦੇ ਹਾਂ, ਮਜ਼ਮੂਨ ਲੈ ਲੈਂਦੇ ਹਾਂ And we study that topic for the entire quarter. ਔਰ ਫਿਰ ਅਸੀਂ ਪੂਰੇ 3 ਮਹੀਨਿਆਂ ਦੇ ਵਿੱਚ ਹਰ ਹਫ਼ਤੇ ਸਬਤ ਦੇ ਦਿਨ ਪੜ੍ਹਦੇ ਸ਼ੁਰੂ ਕਰ ਦਿੰਦੇ ਹਾਂ। Last quarter we talked about how to share our faith. ਪਿਛਲੇ ਹਫ਼ਤੇ ਅਸੀਂ ਦੇਖਿਆ ਸੀ ਕਿ ਅਸੀਂ ਕਿਸ ਤਰ੍ਹਾਂ ਆਪਣਾ ਵਿਸ਼ਵਾਸ ਜਿਹੜਾ ਹੈ ਪ੍ਰਭੂ ਯਿਸੂ ਮਸੀਹ ਬਾਰੇ ਲੋਕਾਂ ਦੇ ਸਾਹਮਣੇ ਪੇਸ਼ ਕਰ ਸਕਦੇ ਹਾਂ। Now this quarter we're going to be talking about education. 3 ਮਹੀਨਿਆਂ ਦੇ ਵਿੱਚ ਅਸੀਂ ਐਜੂਕੇਸ਼ਨ ਦੇ ਯਾਨੀ ਕਿ ਵਿੱਦਿਆ ਕਿੱਦਾਂ ਦੀ ਔਰ ਕਿਸ ਤਰ੍ਹਾਂ ਪੜ੍ਹਾਈ ਜਾਣੀ ਚਾਹੀਦੀ ਹੈ। Now the entire quarterly is broken down into 13 lessons. ਔਰ ਇਹ 3 ਮਹੀਨਿਆਂ ਦੇ ਵਿੱਚ ਅਸੀਂ ਦੇਖਾਂਗੇ ਕਿ 13 ਸਬਕਾਂ ਦੇ ਵਿੱਚ ਵੰਡਿਆ ਗਿਆ ਹੈ। Each week it's a different lesson. ਔਰ ਹਰ ਹਫ਼ਤੇ ਉਹਦੀ ਇੱਕ ਲੜੀ ਵੱਖਰੀ ਹੋਏਗੀ। Now each week is connected to the theme for the entire quarter. ਔਰ ਉਹ ਹਰ ਜਿਹੜਾ ਸਬਕ ਹੋਏਗਾ ਉਹਦੇ ਵਿੱਚ ਜਿਹੜਾ ਸਾਡਾ ਵੱਡਾ ਮਜ਼ਮੂਨ ਹੈ ਵਿੱਦਿਆ ਯਾਨੀ ਕਿ ਐਜੂਕੇਸ਼ਨ ਉਹਦੇ ਨਾਲ ਜੁੜਿਆ ਹੋਏਗਾ। So today is week number 1. ਔਰ ਅੱਜ ਦੇ ਸਬਕ ਦੇ ਵਿੱਚ ਇਹ ਇੱਕ ਪਹਿਲਾ ਸਬਕ ਹੈ। And the title for this week's lesson is Education in the Garden of Eden. ਔਰ ਇਹ ਸਬਕ ਜਿਹੜਾ ਹੈ ਅਸੀਂ ਦੇਖਦੇ ਹਾਂ ਕਿ ਆਰੰਭ ਦੇ ਵਿੱਚ ਬਾਗੇ ਏਦਨ ਦੇ ਵਿੱਚ ਇਹ ਸਕੂਲ ਕਿੱਦਾਂ ਕਾਇਮ ਹੋਇਆ। So me and my dad are excited that you have joined us here today. ਔਰ ਅਸੀਂ ਦੋਵੇਂ ਬੜੇ ਹੀ ਖੁਸ਼ ਹਾਂ ਕਿ ਤੁਸੀਂ ਅੱਜ ਇਸ ਸਬਕ ਨੂੰ ਸਿੱਖਣ ਵਾਸਤੇ ਸਾਡੇ ਨਾਲ ਮਿਲ ਚੁੱਕੇ ਹੋ। And we hope you stick around with us for this entire 13-week study. ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ तमाम ਸਬਕਾਂ ਦੇ ਵਿੱਚ ਤੁਸੀਂ ਸਾਡੇ ਨਾਲ ਜੁੜੇ ਰਹੋਗੇ। And as always, if you like these videos, give us a thumbs up. ਔਰ ਜਿੱਦਾਂ ਹਮੇਸ਼ਾ ਦੀ ਤਰ੍ਹਾਂ ਅਗਰ ਤੁਸੀਂ ਇਹਨਾਂ ਲੈਸਨਾਂ ਨੂੰ ਪਸੰਦ ਕਰੋਗੇ ਤੇ ਇਹਨਾਂ ਨੂੰ ਕਬੂਲ ਕਰਦਿਆਂ ਹੋਇਆ ਅੰਗੂਠਾ ਦਾ ਜਿਹੜਾ ਨਿਸ਼ਾਨ ਹੈ ਉਹਨੂੰ ਦੱਬ ਦਿਓ। And invite all of your friends to follow along with us. ਔਰ ਸਾਰੇ ਆਪਣੇ ਦੋਸਤਾਂ ਨੂੰ ਆਪਣੇ ਨਾਲ ਜੋੜੋ। Okay, so when we talk about education, the first thing that comes to mind is going to school. ਔਰ ਸਭ ਤੋਂ ਪਹਿਲਾਂ ਅਸੀਂ ਦੇਖਦੇ ਹਾਂ ਜਦੋਂ ਕਿ ਇੱਕ ਵਿੱਦਿਆ ਹਾਸਲ ਕਰਨੀ ਹੁੰਦੀ ਹੈ ਕਿ ਸਕੂਲ ਦੇ ਵੱਲ ਜਾਣਾ। And it was the same way with Adam and Eve. ਔਰ ਇਸੇ ਤਰੀਕੇ ਨਾਲ ਹੀ ਪਹਿਲਾਂ ਆਦਮ ਤੇ ਹਵਾ ਵਾਸਤੇ ਸੀ। When God created them, ਪ੍ਰਭੂ ਨੇ ਉਹਨਾਂ ਨੂੰ ਪੈਦਾ ਕੀਤਾ। they didn't know anything. ਉਹਨਾਂ ਨੂੰ ਕੋਈ ਪਤਾ ਨਹੀਂ ਸੀ। They didn't know who he was. ਉਹਨਾਂ ਨੂੰ ਪਤਾ ਨਹੀਂ ਸੀ ਕਿ ਖੁਦਾ ਕੌਣ ਹੈ। They didn't know where they came from. ਔਰ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਕਿ ਕਿੱਥੋਂ ਆਏ ਨੇ। Nor did they know anything about the world around them. ਔਰ ਨਾ ਹੀ ਉਹਨਾਂ ਦੇ ਚਾਰੇ ਪਾਸੇ ਜੋ ਦੁਨੀਆ ਬਣਾਈ ਗਈ ਸੀ, ਸੰਸਾਰ ਬਣਾਇਆ ਗਿਆ ਸੀ, ਉਹਨਾਂ ਬਾਰੇ ਉਹ ਜਾਣੂ ਸਨ। So God sent them to school. ਔਰ ਉਹਨਾਂ ਵਾਸਤੇ ਪ੍ਰਭੂ ਨੇ ਇੱਕ ਸਕੂਲ ਤਿਆਰ ਕੀਤਾ। So where was their first school? ਉਹਨਾਂ ਦਾ ਪਹਿਲਾ ਫਿਰ ਸਕੂਲ ਕਿਹੜੀ ਜਗ੍ਹਾ ਸੀ? Well, it was in the Garden of Eden. ਉਹ ਜਿਹੜਾ ਬਾਗ ਬਣਾਇਆ ਸੀ ਬਾਗੇ ਏਦਨ ਉਹ ਉਹਨਾਂ ਦਾ ਸਕੂਲ ਸੀ। What was their textbook? ਔਰ ਉਹਨਾਂ ਦੀ ਜਿਹੜੀ ਕਿਤਾਬ ਪੜ੍ਹਨ ਵਾਲੀ ਸੀ, ਸਿੱਖਿਆ ਲੈਣ ਵਾਲੀ ਸੀ, ਉਹ ਕਿਹੜੀ ਸੀ? Well, it was nature. ਔਰ ਇਹ ਜੋ ਵੀ ਸੰਸਾਰ ਨੇ ਕ੍ਰੀਏਸ਼ਨ ਕੀਤੀ ਸੀ ਜਾਂ ਪੈਦਾਇਸ਼ ਸੀ ਉਹਦੇ ਬਾਰੇ ਪ੍ਰਭੂ ਨੇ ਉਹਨਾਂ ਨੂੰ ਦੱਸਣਾ ਸੀ।
God himself was their teacher. ਔਰ ਪ੍ਰਭੂ ਖੁਦ ਉਹਨਾਂ ਦਾ ਉਸਤਾਦ ਸੀ, ਟੀਚਰ ਸੀ। And of course, Adam and Eve were the first students. ਔਰ ਜਿਹੜੇ ਆਦਮ ਤੇ ਹਵਾ ਸੀ ਇਹ ਪਹਿਲੇ ਵਿਦਿਆਰਥੀ ਸਨ ਉਸ ਸਕੂਲ ਦੇ ਵਿੱਚ। Now, this first school was amazing. ਔਰ ਇਹ ਇੱਕ ਬੜਾ ਹੀ ਹੈਰਾਨ ਕਰਨ ਵਾਲਾ ਅਜੀਬ ਸਕੂਲ ਸੀ। They had the best of everything. ਔਰ ਉਹਦੇ ਸਕੂਲ ਦੇ ਵਿੱਚ ਸਭ ਕੁਛ ਹੀ ਬਿਲਕੁਲ ਠੀਕ ਸੀ। The best class. ਔਰ ਜਿਹੜਾ ਜਮਾਤ ਜਿਹੜੀ ਸੀ, ਜਿਹੜੇ ਵਿਦਿਆਰਥੀ ਸੀ ਉਹ ਵੀ ਬੜੇ ਅੱਛੇ ਸਨ। The best book. ਔਰ ਜਿਹੜੀ ਕਿਤਾਬ ਸੀ ਉਹ ਵੀ ਬੜੀ ਅੱਛੀ ਸੀ। The best teacher. ਔਰ ਜਿਹੜਾ ਉਸਤਾਦ ਸੀ ਉੱਥੇ ਉਹ ਵੀ ਸਭ ਤੋਂ ਅੱਛਾ ਸੀ। And even at the beginning, ਇੱਥੋਂ ਤੱਕ ਕਿ ਸ਼ੁਰੂ ਦੇ ਵਿੱਚ ਹੀ this school had the best students. ਔਰ ਇਸ ਸਕੂਲ ਦੇ ਵਿੱਚ ਸਭ ਤੋਂ ਅੱਛੇ ਵਿਦਿਆਰਥੀ ਸਨ। But we're going to find out that something went tragically wrong. ਔਰ ਫਿਰ ਅਸੀਂ ਅੱਗੇ ਜਾ ਕੇ ਦੇਖਾਂਗੇ ਕਿ ਕੁਛ ਨਾ ਕੁਛ ਉੱਥੇ ਬਹੁਤ ਗਲਤ ਵੀ ਹੋ ਗਿਆ। The students made some very bad decisions. ਜਿਹੜੇ ਵਿਦਿਆਰਥੀ ਸੀ ਉਹਨਾਂ ਨੇ ਬਹੁਤ ਗਲਤ ਫੈਸਲਾ ਕੀਤਾ। So we're going to take a look at what decisions they made. ਅਸੀਂ ਫਿਰ ਦੇਖਾਂਗੇ ਕਿ ਉਹਨਾਂ ਨੇ ਉਹ ਗਲਤ ਕੰਮ ਕੀ ਕੀਤਾ ਜਾਂ ਕੀ ਫੈਸਲਾ ਕੀਤਾ। And we're going to learn from them. ਔਰ ਉਹਨਾਂ ਦੇ ਕੋਲੋਂ ਫਿਰ ਅਸੀਂ ਸਿੱਖਾਂਗੇ। Because the same education God wanted to give to Adam and Eve, ਔਰ ਉਹੀ ਜਿਹੜੀ ਕਿ ਸਿੱਖਿਆ ਆਦਮ ਤੇ ਹਵਾ ਨੂੰ ਪ੍ਰਭੂ ਦੇਣਾ ਚਾਹੁੰਦਾ ਸੀ, he now wants to give to all of us. ਔਰ ਉਹ ਹੁਣ ਸਾਨੂੰ ਸਾਰਿਆਂ ਨੂੰ ਉਹੀ ਸਿੱਖਿਆ ਦੇਣੀ ਚਾਹੁੰਦਾ ਹੈ। So let's take a look at a promising beginning. ਔਰ ਸਭ ਤੋਂ ਪਹਿਲਾਂ ਅਸੀਂ ਦੇਖੀਏ, So you see there in the memory verse. ਜਦੋਂ ਤੁਸੀਂ ਦੇਖੋ ਕਿ ਯਾਦ ਕਰਨ ਵਾਲੀ ਜਿਹੜਾ ਸ਼ਲੋਕ ਹੈ ਜਾਂ ਆਇਤ ਹੈ, So God planted a garden and he put man inside of it. ਕਿ ਪ੍ਰਭੂ ਨੇ ਇੱਕ ਬਾਗ ਤਿਆਰ ਕੀਤਾ ਤੇ ਉਹਦੇ ਵਿੱਚ ਆਦਮ ਤੇ ਹਵਾ ਨੂੰ ਉਹਦੇ ਵਿੱਚ ਰੱਖ ਦਿੱਤਾ। So God created a model. ਔਰ ਪ੍ਰਭੂ ਨੇ ਇੱਕ ਤਰ੍ਹਾਂ ਦੀ ਉਦਾਹਰਣ ਜਿਹੜੀ ਸੀ ਉਹ ਸਾਡੇ ਵਾਸਤੇ ਪੈਦਾ ਕੀਤੀ। And this model was the best model for how a school should operate. ਔਰ ਇਹ ਇੱਕ ਅੱਛੀ ਮਿਸਾਲ ਯਾਨੀ ਕਿ ਇੱਕ ਅੱਛਾ ਉਦਾਹਰਣ ਸੀ ਜਿਹੜਾ ਕਿ ਦੁਨੀਆ ਦੇ ਵਿੱਚ ਸਭ ਤੋਂ ਅੱਛਾ ਹੋ ਸਕਦਾ ਹੈ। The students would spend part of their time in class. ਔਰ ਉਹਦੇ ਵਿੱਚ ਜਿਹੜੇ ਵਿਦਿਆਰਥੀ ਸਨ ਉਹ ਸਕੂਲ ਦੇ ਵਿੱਚ ਆਪਣੀ ਜਮਾਤ ਦੇ ਵਿੱਚ ਕਲਾਸ ਦੇ ਵਿੱਚ ਬੈਠ ਕੇ ਸਿੱਖਦੇ ਸੀ ਪ੍ਰਭੂ ਕੋਲੋਂ। And then the teacher would give them time to go out into the world and practice what they had learned. ਔਰ ਫਿਰ ਉਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਉਹ ਫਿਰ ਬਾਗ ਦੇ ਵਿੱਚ ਬਾਹਰ ਜਾ ਕੇ ਉਹਦੇ ਬਾਰੇ ਜੋ ਕੁਝ ਵੀ ਆ ਸਿੱਖਣ। Mainly they were to take care of all the animals that God had created. ਔਰ ਸਭ ਤੋਂ ਪਹਿਲਾਂ ਜਿਹੜੇ ਕਿ ਜਾਨਵਰ ਪੈਦਾ ਕੀਤੇ ਸੀ ਪ੍ਰਭੂ ਨੇ ਉਹਨਾਂ ਦੀ ਜ਼ਿੰਮੇਵਾਰੀ ਦਿੱਤੀ ਉਹਨਾਂ ਨੂੰ। And then they were to take care of the garden itself. ਔਰ ਫਿਰ ਉਹ ਜਿਹੜਾ ਸਕੂਲ ਸੀ ਜਿਹਦੇ ਵਿੱਚ ਸਭ ਕੁਝ ਸੀ ਬਾਗ ਦੇ ਵਿੱਚ ਉਹ ਵੀ ਦੇਖਭਾਲ ਉਹਨਾਂ ਕਰਨੀ ਸੀ। And as they did these responsibilities, they would learn about God. ਔਰ ਜਦੋਂ ਕਿ ਜਿਵੇਂ ਉਹ ਪ੍ਰਭੂ ਦੀ ਨੇਚਰ ਨੂੰ ਜਾਂ ਕਿ ਕੁਦਰਤ ਨੂੰ ਪੜ੍ਹਦੇ ਸੀ ਉਹ ਪ੍ਰਭੂ ਦੇ ਬਾਰੇ ਜਾਣਨ ਵੀ ਲੱਗੇ। And they would learn about the world and the environment around them. ਔਰ ਉਹਨਾਂ ਦੇ ਪਾਸੇ ਜੋ ਕੁਝ ਵੀ ਜਲਵਾਯੂ ਸੀ ਉਹਦੇ ਬਾਰੇ ਵੀ ਸਿੱਖਣਾ ਸ਼ੁਰੂ ਕੀਤਾ। You can only learn so much about a rock sitting in class talking about it. ਔਰ ਇੱਕ ਜਮਾਤ ਦੇ ਵਿੱਚ ਬੈਠ ਕੇ ਉਸਤਾਦ ਕੋਲੋਂ ਇੱਕ ਚਟਾਨ ਜਿਹੜਾ ਉਹਦਾ ਟੁਕੜਾ ਉਹਨੂੰ ਕਾਫੀ ਕੁਝ ਸਿੱਖ ਸਕਦੇ ਹੋ। Eventually, you just need to go outside and pick one up. ਔਰ ਫਿਰ ਉਹਨੂੰ ਹੋਰ ਸਿੱਖਣ ਵਾਸਤੇ ਤੁਹਾਨੂੰ ਸਕੂਲ ਤੋਂ ਬਾਹਰ ਜਾਣਾ ਪਊਗਾ ਤੇ ਉਹਦੇ ਵਿੱਚ ਹੋਰ ਜਿਹੜੀਆਂ ਉਹਦੇ ਟੁਕੜੇ ਨੇ ਚਟਾਨ ਦੇ ਉਹ ਵੀ ਲੱਭੋਗੇ ਤੁਸੀਂ। It was wonderful. ਇਹ ਬਹੁਤ ਇੱਕ ਅੱਛਾ ਅਜੀਬ ਬੰਦੋਬਸਤ ਸੀ। The students got along with each other. ਉਹ ਆਪਸ ਵਿੱਚ ਠੀਕ ਠਾਕ ਰਹੇ। The students got along with the teachers. ਔਰ ਉਹ ਉਸਤਾਦ ਦੀ ਵੀ ਗੱਲ ਸੁਣਦੇ ਰਹੇ। Okay, so now let's take a look at what went wrong. ਫਿਰ ਆਓ ਦੇਖੀਏ ਫਿਰ ਉੱਥੇ ਕਿੱਦਾਂ ਗਲਤੀ ਹੋ ਗਈ। Now, when God created the world, everything was perfect. ਕਿਉਂਕਿ ਜਦੋਂ ਪ੍ਰਭੂ ਨੇ ਸੰਸਾਰ ਨੂੰ ਬਣਾਇਆ ਉਦੋਂ ਬਿਲਕੁਲ ਹਰ ਚੀਜ਼ ਮੁਕੰਮਲ ਸੀ। But something's about to disrupt that. ਔਰ ਕੋਈ ਇਹੋ ਜਿਹੀ ਗਲਤੀ ਹੋਈ ਜਿਹਦੇ ਨਾਲ ਉਹਦੇ ਵਿੱਚ ਨੁਕਸਾਨ ਹੋ ਗਿਆ। The Bible describes the serpent as being cunning. ਔਰ ਬਾਈਬਲ ਦੱਸਦੀ ਹੈ ਕਿ ਜੋ ਸ਼ੈਤਾਨ ਹੈ ਉਹ ਬਹੁਤ ਚਾਲਾਕ ਸੀ। Cunning could also be translated sneaky. ਔਰ ਦੂਜੇ ਤਰੀਕੇ ਦੇ ਨਾਲ ਇਹ ਆ ਵੀ ਜਿਹੜਾ ਕਿ ਹੌਲੀ ਦੀ ਸਹਿਜੇ ਨਾਲ ਅੰਦਰ ਆਉਣ ਵਾਲੇ। Now remember the purpose of Adam and Eve's education. ਦੇਖੀਏ ਕਿ ਆਦਮ ਤੇ ਹਵਾ ਨੂੰ ਉਸ ਸਕੂਲ ਦੇ ਵਿੱਚ ਜੋ ਸਿਖਾਇਆ ਜਾਂਦਾ ਸੀ ਉਹਦਾ ਮਤਲਬ ਕੀ ਸੀ। The purpose of their education was to learn about who God was. ਸਭ ਤੋਂ ਪਹਿਲਾਂ ਇਹ ਸਿਖਾਇਆ ਜਾਂਦਾ ਸੀ ਕਿ ਪ੍ਰਭੂ ਕੌਣ ਹੈ।
But Satan came in and began to misrepresent who God was. ਲੇਕਿਨ ਜੋ ਸਿਖਾਇਆ ਜਾਂਦਾ ਸੀ ਉਹਦੇ ਉਲਟ ਸ਼ੈਤਾਨ ਆਣ ਕੇ ਤੇ ਪ੍ਰਭੂ ਦੇ ਬਾਰੇ ਗਲਤ ਦੱਸਣ ਲੱਗ ਪਿਆ। Rather than representing God as kind and loving, ਜਿੱਥੇ ਕਿ ਉਹਨੂੰ ਚਾਹੀਦਾ ਸੀ ਇਹ ਦੱਸਣਾ ਕਿ ਬਿਲਕੁਲ ਪ੍ਰਭੂ ਜੋ ਹੈ ਬਹੁਤ ਬਹੁਤ ਮਿਹਰਬਾਨ ਹੈ, ਦੇਖੋ ਤੁਹਾਨੂੰ ਕਿੰਨਾ ਅੱਛਾ ਸਕੂਲ ਦਿੱਤਾ ਹੈ, ਉਹਨੇ ਬੜੀ ਅੱਛੀ ਸਿੱਖਿਆ ਦਿੱਤੀ ਹੈ। he misrepresented God as being controlling. ਔਰ ਉਹਨੇ ਆਣ ਕੇ ਸਗੋਂ ਇਹ ਦੱਸ ਦਿੱਤਾ ਕਿ ਪ੍ਰਭੂ ਤੇ ਤੁਹਾਨੂੰ ਗਲਤ ਦੱਸ ਰਿਹਾ, ਤੁਹਾਨੂੰ ਤੁਹਾਡੇ ਤੇ ਕੰਟਰੋਲ ਕਰ ਲਿਆ, ਤੁਹਾਨੂੰ ਕਾਬੂ 'ਚ ਰੱਖਿਆ। And worse, a liar. ਔਰ ਫਿਰ ਇਹ ਵੀ ਕਿ ਪ੍ਰਭੂ ਜੋ ਹੈ ਜੋ ਤੁਹਾਨੂੰ ਕਿਹਾ ਉਹ ਝੂਠ ਬੋਲਦਾ ਹੈ। Now, this is very important, ਔਰ ਇਹ ਗੱਲ ਜਿਹੜੀ ਆ ਬੜੀ ਜ਼ਰੂਰੀ ਹੈ ਸਿੱਖਣ ਲਈ, especially for us today, ਖਾਸ ਤੌਰ ਤੇ ਅਸੀਂ ਜੋ ਅੱਜ ਦਾ ਲੈਸਨ ਸਿੱਖ ਰਹੇ ਹਾਂ। because we live in a world of information. ਔਰ ਕਿਉਂਕਿ ਅੱਜ ਕੱਲ੍ਹ ਅਸੀਂ ਇਹੋ ਜਿਹੇ ਮਾਹੌਲ 'ਚ ਰਹਿ ਰਹੇ ਹਾਂ ਕਿ ਜਿੱਥੇ ਬਹੁਤ ਸਾਰੀਆਂ ਸੂਚਨਾ ਜਿਹੜੀ ਵਿੱਦਿਆ ਜਿਹੜੀ ਆ ਤਰ੍ਹਾਂ ਤਰ੍ਹਾਂ ਦੀ ਮਿਲਦੀ ਹੈ। At the click of a button, ਇੱਕ ਤਾਂ ਤੁਹਾਨੂੰ ਬਟਨ ਦਬਾਉਣ ਦੀ ਜ਼ਰੂਰਤ ਹੈ। we can access information all over the world. ਔਰ ਤਮਾਮ ਦੁਨੀਆ ਦੇ ਵਿੱਚ ਕਿਤੋਂ ਵੀ ਅਸੀਂ ਸੂਚਨਾ ਜਿਹੜੀ ਹੈ ਉਹ ਪ੍ਰਾਪਤ ਕਰ ਸਕਦੇ ਹਾਂ। But no matter what you're studying, ਪਰ ਇਹ ਮਤਲਬ ਨਹੀਂ ਕਿ ਜੋ ਕੁਝ ਵੀ ਤੁਸੀਂ ਉਸ ਵੇਲੇ ਸਿੱਖ ਰਹੇ ਹੋ there just seems to be so much conflicting information. ਉਹਦੇ ਵਿੱਚ ਤੁਸੀਂ ਦੇਖੋਗੇ ਕਿ ਤਰ੍ਹਾਂ ਤਰ੍ਹਾਂ ਦੀਆਂ ਵੱਖਰੀਆਂ ਵੱਖਰੀਆਂ ਜਿਹੜੀਆਂ ਇੱਕ ਦੂਜੇ ਦੇ ਨਾਲ ਰੁਕਦੀਆਂ ਨਹੀਂ, ਉਹ ਤੁਹਾਨੂੰ ਸੂਚਨਾ ਮਿਲਣਗੀਆਂ। One person says this, ਇੱਕ ਮਨੁੱਖ ਕੁਝ ਹੋਰ ਦੱਸ ਰਿਹਾ ਹੈ, but a person with just as much education and degrees says something completely opposite. ਲੇਕਿਨ ਉਸੇ ਸਕੂਲ ਦੇ ਵਿੱਚ ਹੀ ਇੱਕ ਹੋਰ ਜਿਹੜਾ ਉਹਨੇ ਡਿਗਰੀਆਂ ਉਸ ਤਰ੍ਹਾਂ ਦੀ ਹਾਸਲ ਕਰਕੇ ਤੇ ਉਹ ਕੁਝ ਹੋਰ ਦੱਸਣਾ ਸ਼ੁਰੂ ਕਰਦਾ ਹੈ। It's becoming harder and harder to know what to believe ਔਰ ਇਸ ਕਰਕੇ ਬਹੁਤ ਮੁਸ਼ਕਲ ਹੋ ਰਿਹਾ ਹੈ ਕਿ ਕਿਸ ਗੱਲ ਦਾ ਵਿਸ਼ਵਾਸ ਕੀਤਾ ਜਾਏ or who to believe. ਔਰ ਕਿਹਦੇ ਤੇ ਵਿਸ਼ਵਾਸ ਕੀਤਾ ਜਾਏ। It's been said ਇਹ ਇੱਦਾਂ ਕਿਹਾ ਗਿਆ ਹੈ that this is the first generation that is really beginning to lose sight of the reality of what is even true. ਕਿ ਇਹ ਇੱਕ ਪਹਿਲੀ ਪੁਸ਼ਤ ਜਿਹੜੀ ਹੈ ਇਸ ਵੇਲੇ ਦੁਨੀਆ ਦੇ ਉੱਤੇ ਜਿਹੜੀ ਕਿ ਬਿਲਕੁਲ ਹੀ ਖੁਦਾ ਤੋਂ ਦੂਰ ਹੋ ਰਹੀ ਹੈ। So it's very important to really be able to understand what is true. ਔਰ ਇਸ ਕਰਕੇ ਬੜਾ ਜ਼ਰੂਰੀ ਹੈ ਇਸ ਗੱਲ ਨੂੰ ਜਾਣਨਾ ਕਿ ਸੱਚਾਈ ਕੀ ਹੈ। Now, Adam and Eve had free will. ਔਰ ਆਦਮ ਤੇ ਹਵਾ ਨੂੰ ਫੈਸਲਾ ਕਰਨ ਦੀ ਖੁੱਲ੍ਹ ਦੇ ਦਿੱਤੀ ਗਈ ਸੀ। And they had to make a decision with what to do with this conflicting information. ਔਰ ਉਹਨਾਂ ਨੂੰ ਇਹ ਖੁੱਲ੍ਹ ਸੀ ਕਿ ਜੋ ਗੱਲ ਸ਼ੈਤਾਨ ਨੇ ਕਹੀ ਆ ਜਾਂ ਪ੍ਰਭੂ ਨੇ ਕਹੀ ਆ, ਕਿਹੜੀ ਗੱਲ ਨੂੰ ਮੰਨਣਾ ਹੈ। They were learning one thing in class, ਉਹ ਜਮਾਤ ਦੇ ਵਿੱਚ ਤੇ ਕਲਾਸ ਦੇ ਵਿੱਚ ਕੁਝ ਹੋਰ ਸਿੱਖਿਆ ਸੀ। but now the serpent was saying everything that they were learning in school was wrong. ਇੱਥੇ ਦੇਖਦੇ ਹਾਂ ਕਿ ਜੋ ਕੁਝ ਵੀ ਪ੍ਰਭੂ ਨੇ ਸਿਖਾਇਆ ਸੀ ਕਲਾਸ ਦੇ ਵਿੱਚ, ਸ਼ੈਤਾਨ ਆਣ ਕੇ ਤਾਂ ਉਹਦੇ ਬਿਲਕੁਲ ਹੀ ਉਲਟ ਸਿਖਾਉਣਾ ਸ਼ੁਰੂ ਕੀਤਾ। And of course, they had to make a decision. ਔਰ ਲੇਕਿਨ ਜਿਹੜਾ ਫੈਸਲਾ ਸੀ ਯਕੀਨ ਕਿਤੇ ਕਰਨਾ ਸੀ, ਉਹਨਾਂ ਦੋਨਾਂ ਨੇ ਆਪ ਕਰਨਾ ਸੀ। Okay, and so what decision did they make? ਫਿਰ ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਫਿਰ ਫੈਸਲਾ ਕੀ ਕੀਤਾ। Well, they decided to just believe Satan. ਜਾਂ ਉਹਨਾਂ ਨੇ ਇਹੀ ਫੈਸਲਾ ਕੀਤਾ ਕਿ ਸ਼ੈਤਾਨ ਦੀ ਗੱਲ ਮੰਨੀ ਜਾਏ। Now, what should they have done? ਉਹਨਾਂ ਨੂੰ ਫਿਰ ਕੀ ਕਰਨਾ ਚਾਹੀਦਾ ਸੀ। So first, she could have came back and spoken to Adam. ਔਰ ਪਹਿਲਾਂ ਆਦਮ ਦੇ ਕੋਲ ਆਣ ਕੇ ਉਹ ਗੱਲਬਾਤ ਕਰਦੀ। Because remember, Adam wasn't just her husband. ਉਹਦਾ ਸਿਰਫ ਉਹ ਇੱਕ ਘਰ ਵਾਲਾ ਹੀ ਨਹੀਂ ਸੀ ਉਹਦਾ। Adam was her classmate, ਉਹ ਤੇ ਉਹਦਾ ਇੱਕ ਜਮਾਤ ਦਾ ਸਾਥੀ ਸੀ, friend, ਔਰ ਉਹਦਾ ਦੋਸਤ ਵੀ ਸੀ, church member. ਔਰ ਫਿਰ ਜਿਹੜੀ ਕਲੀਸਿਆ ਸੀ ਯਾਨੀ ਕਿ ਪਹਿਲੀ ਕਲੀਸਿਆ ਉਹਦਾ ਉਹ ਮੈਂਬਰ ਵੀ ਸੀ। And the two of them could have discussed what she had heard. ਔਰ ਉਹਨਾਂ ਦੋਨਾਂ ਨੂੰ ਮਿਲ ਕੇ ਉਹ ਡਿਸਕਸ ਕਰਦੇ ਜਾਂ ਵਿਚਾਰ ਕਰਦੇ ਜੋ ਵੀ ਉਹਨੇ ਸੁਣਿਆ ਸੀ ਸ਼ੈਤਾਨ ਕੋਲੋਂ। And if the two of them couldn't figure it out, ਅਗਰ ਉਹਨਾਂ ਦੋਨਾਂ ਨੂੰ ਕੋਈ ਫੈਸਲਾ ਨਹੀਂ ਕੀਤਾ ਜਾਂ ਸਮਝ ਵਿੱਚ ਨਹੀਂ ਆਈ ਗੱਲ, they could have went straight back to the teacher, ਔਰ ਫਿਰ ਵਾਪਸ ਉਹਨਾਂ ਨੂੰ ਉਸਤਾਦ ਕੋਲ ਜਾਣਾ ਚਾਹੀਦਾ ਸੀ। but they didn't. ਲੇਕਿਨ ਉਹਨਾਂ ਇੱਦਾਂ ਨਹੀਂ ਕੀਤਾ। Now, this is important for us ਇਹ ਸਾਡੇ ਵਾਸਤੇ ਵੀ ਇੱਕ ਸਿੱਖਣ ਦੀ ਗੱਲ ਹੈ, because we live in an information age. ਕਿਉਂਕਿ ਅਸੀਂ ਇਹੋ ਜਿਹੇ ਸੰਸਾਰ 'ਚ ਰਹਿ ਰਹੇ ਹਾਂ ਜਿੱਥੇ ਬਹੁਤ ਸਾਰੀਆਂ ਸੂਚਨਾ ਨੇ। Doesn't matter what you're studying. ਇਹਦੀ ਮਤਲਬ ਵੀ ਕੋਈ ਨਹੀਂ ਕਿ ਜੋ ਕੁਝ ਤੁਸੀਂ ਆਪ ਪੜ੍ਹਦੇ ਹੋ। If you look it up on the internet, ਅਗਰ ਤੁਸੀਂ ਇੰਟਰਨੈਟ ਦੇ ਉੱਤੇ ਦੇਖੋ, there'll be 10 experts that say this, ਔਰ ਨਾਲ ਹੀ ਜਿਹੜੇ ਕਿ ਉਸ ਗੱਲ ਦੇ ਬੜੇ ਵੱਡੇ ਵਿਦਿਆਰਥੀ ਜਾਂ ਸਮਝ ਵਾਲੇ ਨੇ, ਅਗਰ ਉਹ ਕੁਝ ਕਹਿੰਦੇ ਨੇ, and there'll be 10 experts that say that. ਔਰ ਇੱਦਾਂ ਹੀ 10 ਕੁਝ ਹੋਰ ਕਹਿੰਦੇ ਨੇ। It is getting so difficult to know what is true. ਔਰ ਇਹ ਬੜਾ ਮੁਸ਼ਕਲ ਹੋ ਜਾਂਦਾ ਹੈ ਕਿ ਫਿਰ ਸੱਚਾਈ ਕਿਹਦੇ ਵਿੱਚ ਹੈ।
But whenever you hear information, ਜਦੋਂ ਕਦੇ ਵੀ ਤੁਸੀਂ ਕੋਈ ਇਦਾਂ ਦੀ ਸੂਚਨਾ ਤੁਹਾਡੇ ਕੰਨਾਂ 'ਚ ਪੈਂਦੀ ਆ, it's important to have conversations. ਔਰ ਇਹ ਬੜੀ ਜ਼ਰੂਰੀ ਹੈ ਕਿ ਇੱਕ ਦੂਸਰੇ ਨਾਲ ਗੱਲਬਾਤ ਕਰਨੀ। Discuss it with your classmates, ਆਪਣੇ ਜਿਹੜੇ ਤੁਹਾਡੇ ਜਮਾਤ ਦੇ ਵਿੱਚ ਸਾਥੀ ਨੇ ਉਹਨਾਂ ਨਾਲ ਗੱਲਬਾਤ ਕਰੋ, with your family, ਔਰ ਆਪਣੇ ਖਾਨਦਾਨ ਦੇ ਨਾਲ, with your other church members. ਔਰ ਦੂਸਰੇ ਜਿਹੜੇ ਕਲੀਸਿਆ ਦੇ ਮੈਂਬਰ ਹੈ ਉਹਨਾਂ ਨਾਲ। And ultimately, let's pray and talk directly to the teacher. ਔਰ ਉਹਦੇ ਬਾਅਦ ਫਿਰ ਪ੍ਰਾਰਥਨਾ ਕਰਕੇ ਜੋ ਸਾਡਾ ਉਸਤਾਦ ਹੈ, ਪ੍ਰਭੂ ਹੈ, ਉਹ ਤੋਂ ਵੀ ਪੁੱਛੋ। It's crucial that we understand what is true. ਔਰ ਇਹ ਬੜਾ ਜ਼ਰੂਰੀ ਹੈ ਕਿ ਅਸੀਂ ਸੋਚੀਏ ਜਾਂ ਸਮਝ ਜਾਈਏ ਕਿ ਸੱਚਾਈ ਕੀ ਹੈ। Otherwise, our education will be disrupted. ਔਰ ਇਸ ਤਰੀਕੇ ਨਾਲ ਜੋ ਅਸੀਂ ਸਿੱਖਣਾ ਚਾਹੁੰਦੇ ਹਾਂ ਉਹ ਸਿੱਖ ਨਹੀਂ ਸਕਾਂਗੇ। Well, because they made a bad decision, ਕਿਉਂਕਿ ਉਹਨਾਂ ਵਿਦਿਆਰਥੀਆਂ ਨੇ ਭੈੜਾ ਫੈਸਲਾ ਕੀਤਾ। this forced the teacher to make a decision as well. ਇਹ ਜਿਹੜਾ ਉਸਤਾਦ ਸੀ ਉਸ ਨੂੰ ਵੀ ਮਜਬੂਰ ਹੋਣਾ ਪਿਆ ਕਿ ਉਹ ਫੈਸਲਾ ਕਰੇ। And his decision was to throw them out of school. ਔਰ ਉਹਨਾਂ ਨੇ ਫਿਰ ਫੈਸਲਾ ਇਹ ਕੀਤਾ ਕਿ ਸਕੂਲ ਤੋਂ ਉਹਨਾਂ ਨੂੰ ਕੱਢ ਦਿੱਤਾ। But before he expelled them, ਲੇਕਿਨ ਇਸ ਤੋਂ ਪਹਿਲਾਂ ਕਿ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ, he assured them that they would be able to continue their education. ਔਰ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਸੀ ਉਹ ਯਕੀਨ ਦਿਲਾਇਆ ਕਿ ਤੁਸੀਂ ਲਗਾਤਾਰ ਅਜੇ ਵੀ ਸਿੱਖ ਸਕਦੇ ਹੋ। But they would have to continue their education in a much different environment. ਲੇਕਿਨ ਹੁਣ ਉਹਨਾਂ ਨੂੰ ਇੱਕ ਅਲੱਗ ਤਰ੍ਹਾਂ ਦਾ ਵਾਤਾਵਰਣ ਸੀ ਜਿਹਦੇ ਵਿੱਚ ਉਹਨਾਂ ਨੂੰ ਇਹ ਵਿੱਦਿਆ ਹਾਸਲ ਕਰਨੀ ਪੈਣੀ ਸੀ। It's almost as if they kind of moved away and had to go to a new school. ਉਹ ਬਿਲਕੁਲ ਇਦਾਂ ਲੱਗਾ ਕਿ ਜਿੱਦਾਂ ਉਸ ਅਸਲੀ ਸਕੂਲ ਦੇ ਵਿੱਚੋਂ ਬਾਹਰ ਜਦੋਂ ਕੱਢ ਦਿੱਤਾ ਤੇ ਇੱਕ ਨਵੇਂ ਸਕੂਲ 'ਚ ਉਹਨਾਂ ਨੂੰ ਜਾਣਾ ਪਿਆ। Now, this doesn't sound like such a big deal, right? ਇਹ ਜਦੋਂ ਅਸੀਂ ਦੇਖਦੇ ਹਾਂ ਤੇ ਕੋਈ ਇਹ ਵੱਡੀ ਗੱਲ ਨਹੀਂ ਸਾਨੂੰ ਲੱਗਦੀ। Well, I can tell you firsthand, it is a big deal. ਉਹ ਕਹਿੰਦੇ ਨੇ ਕਿ ਮੈਂ ਤੁਹਾਨੂੰ ਆਪਣੇ ਤਜਰਬੇ 'ਚ ਦੱਸਦਾ ਕਿ ਇੱਕ ਬੜਾ ਵੱਡਾ ਫੈਸਲਾ ਹੈ। When I worked in the school settings, I worked up near Washington, D.C. ਔਰ ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ ਵਾਸ਼ਿੰਗਟਨ ਡੀ.ਸੀ. ਦੇ ਵਿੱਚ ਅਮਰੀਕਾ 'ਚ, And I worked in many different types of schools. ਔਰ ਮੈਂ ਅਲੱਗ-ਅਲੱਗ ਸਕੂਲਾਂ ਵਿੱਚ ਪੜ੍ਹਿਆ। Some of those schools had everything. ਔਰ ਕਈਆਂ ਸਕੂਲਾਂ ਦੇ ਵਿੱਚ ਤੇ ਸਭ ਕੁਛ ਹੀ ਸੀ। The best computers, ਔਰ ਉਹਨਾਂ ਕੋਲ ਬੜੇ ਸ਼ਾਨਦਾਰ ਕੰਪਿਊਟਰ ਸਨ। the best science labs, ਔਰ ਜਿਹੜੇ ਪ੍ਰਯੋਗਸ਼ਾਲਾ ਯਾਨੀ ਕਿ ਸਾਇੰਸ ਦੀ ਲੈਬ ਹੁੰਦੀ ਕਹਿੰਦੇ ਆ ਉਹ ਬਹੁਤ ਅੱਛੀ ਸੀ। even their campus was beautiful. ਔਰ ਉਹਨਾਂ ਦਾ ਜਿਹੜਾ ਕੈਂਪਸ ਸੀ ਜਿਹੜਾ ਕਿ ਚਗਿਰਦਾ ਸੀ ਜਿਹਦੇ ਵਿੱਚ ਸਕੂਲ ਸੀ ਉਹ ਬਹੁਤ ਅੱਛਾ ਵਾਤਾਵਰਣ ਸੀ। It made it so easy for the students to learn in that environment. ਔਰ ਉਹਦੇ 'ਚ ਬੜਾ ਆਸਾਨ ਹੋ ਜਾਂਦਾ ਸੀ ਵਿਦਿਆਰਥੀਆਂ ਨੂੰ ਸਮਝਣ ਵਾਸਤੇ। But I worked in some other schools, ਲੇਕਿਨ ਫਿਰ ਕਿਸੇ ਹੋਰ ਤਰ੍ਹਾਂ ਦੇ ਸਕੂਲ 'ਚ ਵੀ ਆਪ ਗਏ kind of on the other side of town. ਔਰ ਫਿਰ ਜਿਹੜਾ ਕਿ ਸ਼ਹਿਰ ਤੋਂ ਦੂਜੇ ਪਾਸੇ ਸੀ। And those schools were radically different than the other schools. ਲੇਕਿਨ ਉਸ ਸਕੂਲ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਅੰਤਰ ਸੀ, ਉਲਟ ਸੀ। They didn't have anything. ਉਹਨਾਂ ਦੇ ਕੋਲ ਏਦਾਂ ਦਾ ਕੋਈ ਚੀਜ਼ ਨਹੀਂ ਸੀ। No computers for the kids. ਉੱਥੇ ਬੱਚਿਆਂ ਵਾਸਤੇ ਕੋਈ ਕੰਪਿਊਟਰ ਨਹੀਂ ਸੀ। No equipment in the gymnasium. ਔਰ ਉੱਥੇ ਜਿਹੜਾ ਖੇਡਣ ਦਾ ਕੋਈ ਸਮਾਨ ਨਹੀਂ ਸੀ। The teachers didn't even have a projector that worked. ਔਰ ਜਿਹੜੇ ਉਸਤਾਦ ਸੀ ਉਹਨਾਂ ਕੋਲ ਤੇ ਪ੍ਰੋਜੈਕਟਰ ਵੀ ਨਹੀਂ ਸੀ ਸਿਖਾਉਣ ਲਈ। And they didn't even have any Wi-Fi. ਔਰ ਨਾ ਹੀ ਏਦਾਂ ਦਾ ਜਿਹਨੂੰ ਵਾਈਫਾਈ ਕਹਿੰਦੇ ਹਾਂ ਅਸੀਂ। Seems like even the buildings were run down. ਔਰ ਜਿਹੜੇ ਸਕੂਲ ਦੀਆਂ ਬਿਲਡਿੰਗਾਂ ਸੀ ਉਹ ਵੀ ਢਹਿਣ ਵਾਲੀਆਂ ਸਨ। It was just very different going to this school compared to the other school. ਔਰ ਇਸ ਸਕੂਲ ਦੇ ਵਿੱਚ ਜਾ ਕੇ ਤੇ ਦੂਜੇ ਸਕੂਲ ਦੇ ਵਿੱਚ ਬੜਾ ਅੰਤਰ ਸੀ। And now, because we are descendants of Adam and Eve, ਕਿਉਂਕਿ ਅਸੀਂ ਹੁਣ ਉਸ ਆਦਮ ਤੇ ਹਵਾ ਜਿਹੜੇ ਪਹਿਲੇ ਵਿਦਿਆਰਥੀ ਸੀ ਉਹਨਾਂ ਦੀ ਔਲਾਦ ਹਾਂ। it's as if we were kind of born on the wrong side of town. ਔਰ ਇਹ ਫਿਰ ਇਸ ਤਰ੍ਹਾਂ ਕਿ ਜਿੱਦਾਂ ਅਸੀਂ ਜਿਹੜੇ ਪੈਦਾ ਹੋਏ ਹਾਂ ਉਹ ਬਾਗੇ ਅੰਦਰ ਵਿੱਚ ਨਹੀਂ, ਉਹ ਬਿਲਕੁਲ ਹੀ ਬਾਹਰ ਦੇ ਸਕੂਲ ਵਿੱਚ ਹੀ ਅਸੀਂ ਜਾਂ ਗਲਤ ਸਕੂਲ 'ਚ ਹੀ ਪੈਦਾ ਹੋਏ ਹਾਂ। You know, the area of town with all the worst schools. ਔਰ ਜਿੱਦਾਂ ਕਿ ਇਹ ਉਹ ਸਕੂਲ ਹੈ ਜਿਹੜਾ ਕਿ ਸਾਰਿਆਂ ਤੋਂ ਕੋਈ ਅੱਛਾ ਨਹੀਂ ਹੈ। But it's okay. ਲੇਕਿਨ ਚਲੋ ਫਿਰ ਵੀ ਠੀਕ ਹੈ। Because we can still get our education if we try and do our best. ਫਿਰ ਵੀ ਇਹੋ ਜਿਹੇ ਸਕੂਲ ਵਿੱਚ ਅਗਰ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰੀਏ ਤਾਂ ਸਿੱਖ ਸਕਦੇ ਹਾਂ। We can still talk to our teacher. ਔਰ ਫਿਰ ਵੀ ਅਸੀਂ ਆਪਣੇ ਉਸਤਾਦ ਦੇ ਨਾਲ ਗੱਲਬਾਤ ਕਰ ਸਕਦੇ ਹਾਂ। We can still go out and practice what we're learning. ਔਰ ਫਿਰ ਜੋ ਕੁਝ ਵੀ ਅਸੀਂ ਸਿੱਖਦੇ ਹਾਂ ਅਸੀਂ ਬਾਹਰ ਜ਼ਿੰਦਗੀ ਦੇ ਵਿੱਚ ਉਹਨੂੰ ਅਪਣਾ ਵੀ ਸਕਦੇ ਹਾਂ। And we can still listen to the lectures. ਔਰ ਫਿਰ ਜਿਹੜਾ ਸਾਨੂੰ ਮਿਲਦਾ ਹੈ, ਸਬਕ ਮਿਲਦਾ ਹੈ, ਉਹਨੂੰ ਸੁਣ ਸਕਦੇ ਹਾਂ। At the end of the day, we can still get our education. ਔਰ ਫਿਰ ਆਖਰ ਦੇ ਵਿੱਚ ਅਸੀਂ ਫਿਰ ਵੀ ਜਿਹੜੀ ਵਿੱਦਿਆ ਪ੍ਰਭੂ ਚਾਹੁੰਦਾ ਹੈ ਹਾਸਲ ਕਰ ਸਕਦੇ ਹਾਂ। Remember the purpose of our education. ਯਾਦ ਰੱਖੋ ਕਿ ਜੋ ਅਸੀਂ ਵਿੱਦਿਆ ਹਾਸਲ ਕਰਨੀ ਆ ਉਹਦਾ ਮਤਲਬ ਕੀ ਹੈ।
ਉਹਦਾ ਮੁੱਦਾ ਕੀ ਹੈ? is to learn about who God is ਉਹ ਇਹ ਹੈ ਕਿ ਇਹ ਜਾਣਨਾ ਕਿ ਪ੍ਰਭੂ ਕੌਣ ਹੈ ਜਾਂ ਕਿੱਦਾਂ ਦਾ ਹੈ, and how to become like him again. ਔਰ ਫਿਰ ਉਸੇ ਤਰੀਕੇ ਨਾਲ ਉਹਦੀ ਸ਼ਕਲ ਵਿੱਚ ਕਿੱਦਾਂ ਆ ਸਕਦੇ ਹਾਂ। So how can we keep learning? ਔਰ ਫਿਰ ਇਹ ਕਿੱਦਾਂ ਅਸੀਂ ਜਾਰੀ ਰੱਖਦੇ ਹਾਂ ਸਿੱਖਣ ਬਾਰੇ? Well, there's one thing in a school that's absolutely important, ਇਹ ਹਰ ਸਕੂਲ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਹੈ and that is that the students need to respect the teachers. ਕਿ ਸਭ ਤੋਂ ਪਹਿਲਾਂ ਜਿਹੜੇ ਸਟੂਡੈਂਟ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਜੋ ਟੀਚਰ ਹੈ ਉਹਦੀ ਇੱਜ਼ਤ ਕਰਨੀ ਚਾਹੀਦੀ ਹੈ। They just need to respect the staff as a whole. ਔਰ ਫਿਰ ਸਾਰੇ ਜਿਹੜੇ ਟੀਚਰ ਹੁੰਦੇ ਆ ਉਹ ਸਾਰੇ ਦੇ ਅਸੂਲ ਜਿਹੜੇ ਆ ਉਹਨੂੰ ਮੰਨਣੇ ਚਾਹੀਦੇ ਨੇ। They need to respect the principal. ਔਰ ਫਿਰ ਜਿਹੜੇ ਅਸੂਲ ਬਣਾਏ ਜਾਂਦੇ ਆ ਉਹ ਵੀ ਮੰਨਣੇ ਚਾਹੀਦੇ ਆ। They need to respect the people working in the cafeteria. ਔਰ ਜਿਹੜੇ ਕਿ ਖਾਣਾ ਬਣਾਉਂਦੇ ਆ ਸਟਾਫ ਦੇ ਉਹਨਾਂ ਦੀ ਵੀ ਇੱਜ਼ਤ ਕਰਨੀ ਚਾਹੀਦੀ। It's almost impossible to continue your education in a school where nobody respects the authority of the staff. ਔਰ ਬੜਾ ਮੁਸ਼ਕਲ ਹੋ ਜਾਂਦਾ ਇਹੋ ਜਿਹੇ ਸਕੂਲ ਦੇ ਵਿੱਚ ਸਿੱਖਿਆ ਹਾਸਲ ਕਰਨੀ ਜਿੱਥੇ ਕਿ ਜਿਹੜੇ ਜਿੰਨੇ ਵੀ ਸਟਾਫ ਹੁੰਦਾ ਜਾਂ ਉਹਦੇ ਸਿਖਾਉਣ ਵਾਲੇ ਨੇ ਸਕੂਲ ਨੂੰ ਚਲਾਉਣ ਵਾਲੇ ਆ ਉਹਨਾਂ ਕਿਸੇ ਦੀ ਵੀ ਇੱਜ਼ਤ ਨਾ ਕੀਤੀ ਜਾਏ, ਉਹਨਾਂ ਦੀ ਆਗਿਆ ਨਾ ਮੰਨੀ ਜਾਏ। Well, it's the same for us. ਔਰ ਇਹ ਬਿਲਕੁਲ ਸਾਡੇ ਵਾਸਤੇ ਵੀ ਉਦਾਂ ਹੀ ਹੈ। God has given to us pastors, ਔਰ ਪ੍ਰਭੂ ਨੇ ਸਾਨੂੰ ਸਿੱਖਿਆ ਦੇਣ ਵਾਲੇ ਪਾਸਟਰ ਲੋਕ ਦਿੱਤੇ ਨੇ, evangelists, ਔਰ ਫਿਰ ਜਿਹੜੇ ਕਿ ਹੋਰ ਪ੍ਰਚਾਰਕ ਨੇ, deacons and elders, ਔਰ ਇਸੇ ਤਰ੍ਹਾਂ ਕਲੀਸਿਆ ਦੇ ਵਿੱਚ ਹੋਰ ਸੇਵਾਦਾਰ ਜਿਹੜੇ ਨੇ, Sabbath School teachers. ਔਰ ਜਿਹੜੇ ਕਿ ਸਬਤ ਸਕੂਲ ਨੂੰ ਜਿਹੜਾ ਲੈਸਨ ਹੈ ਉਹ ਸਿਖਾਉਂਦੇ ਨੇ। Now, if we want to continue our education, ਅਗਰ ਅਸੀਂ ਪ੍ਰਭੂ ਦੇ ਬਾਰੇ ਲਗਾਤਾਰ ਸਿੱਖਣਾ ਚਾਹੁੰਦੇ ਹਾਂ we have to respect all of these people. ਔਰ ਫਿਰ ਸਾਨੂੰ ਇਹਨਾਂ ਸਾਰਿਆਂ ਦੀ ਇੱਜ਼ਤ ਜਾਂ ਮਾਣ ਕਰਨਾ ਚਾਹੀਦਾ। Otherwise, it will be impossible to learn anything. ਔਰ ਅਗਰ ਨਾ ਕਰਾਂਗੇ ਤੇ ਫਿਰ ਬਹੁਤ ਮੁਸ਼ਕਿਲ ਆ ਕੋਈ ਅੱਛੀ ਚੀਜ਼ ਵੀ ਸਿੱਖਣ ਵਾਸਤੇ। So, in closing, ਔਰ ਆਖਿਰ ਦੇ ਵਿੱਚ let's continue to respect the people that God has given us to teach us. ਆਓ ਉਹਨਾਂ ਉਸਤਾਦਾਂ ਦੀ ਜਿਹੜੀ ਕਿ ਪ੍ਰਭੂ ਨੇ ਮੁਕਰਰ ਕੀਤੇ ਹੋਏ ਨੇ ਉਹਨਾਂ ਦੀ ਇੱਜ਼ਤ ਕੀਤੀ ਜਾਏ। And let's thank God that He still is willing to help us along with our education. ਔਰ ਪ੍ਰਭੂ ਦਾ ਧੰਨਵਾਦ ਵੀ ਕਰੀਏ ਕਿ ਅੱਜ ਵੀ ਪ੍ਰਭੂ ਸਾਨੂੰ ਇਹਨਾਂ ਵਸੀਲਿਆਂ ਦੇ ਨਾਲ ਸਿਖਾ ਰਿਹਾ ਹੈ ਸੱਚਾਈ ਜਾਣਨ ਬਾਰੇ। He's still willing to teach us. ਔਰ ਉਹ ਅਜੇ ਵੀ ਚਾਹੁੰਦਾ ਹੈ ਪ੍ਰਭੂ ਕਿ ਅਸੀਂ ਸਿੱਖੀਏ। And when we make mistakes, He's willing to help us. ਜਦੋਂ ਕਦੇ ਅਸੀਂ ਗਲਤੀ ਵੀ ਕਰਦੇ ਹਾਂ ਤਾਂ ਸਾਡਾ ਮਦਦਗਾਰ ਵੀ ਹੈ। So for the rest of this 13 weeks, ਔਰ ਇਹਨਾਂ 13 ਹਫ਼ਤਿਆਂ ਦੇ ਵਿੱਚ we're going to continue to learn about why education is so crucial. ਔਰ ਇਹ ਲਗਾਤਾਰ ਅਸੀਂ ਸਿੱਖਦੇ ਜਾਵਾਂਗੇ ਕਿ ਵਿੱਦਿਆ ਹਾਸਲ ਕਰਨੀ ਕਿਉਂ ਜ਼ਰੂਰੀ ਹੈ। And how, as a Christian church, ਔਰ ਇੱਕ ਮਸੀਹੀ ਮੰਡਲੀ ਹੋਣ ਦੇ ਨਾਤੇ we can make sure that everybody in our church has an opportunity to get an equal and fair education. ਕਿ ਇਹ ਹਰ ਇੱਕ ਜੋ ਕਿ ਇਸ ਮੰਡਲੀ ਦੇ ਵਿੱਚ ਹੈ ਜਾਂ ਇਸ ਦੁਨੀਆ ਦੇ ਵਿੱਚ ਹੈ ਉਹ ਪ੍ਰਭੂ ਦੇ ਬਾਰੇ ਔਰ ਜੀਵਨ ਦੇ ਬਾਰੇ ਹਰ ਚੀਜ਼ ਜਿਹੜੀ ਹੈ ਅੱਛੀ ਚੀਜ਼ ਉਹ ਸਿੱਖ ਸਕਣ। So that brings us to the end of this week's lesson. ਔਰ ਹੁਣ ਅਸੀਂ ਇਸ ਹਫ਼ਤੇ ਦਾ ਲੈਸਨ ਜਿਹੜਾ ਉਹਦੇ ਖਾਤਮੇ 'ਚ ਆ ਗਏ ਹਾਂ। And me and my dad were so happy that you guys joined with us. ਔਰ ਅਸੀਂ ਬਹੁਤ ਖੁਸ਼ ਹਾਂ ਦੋਨੋਂ ਕਿ ਤੁਸੀਂ ਸਾਡੇ ਨਾਲ ਜੁੜੇ ਹੋ। And we really do hope that you stick around for all 13 weeks. ਔਰ ਉਮੀਦ ਕਰਦੇ ਹਾਂ ਕਿ ਤੁਸੀਂ ਇਹਨਾਂ 13 ਹਫ਼ਤਿਆਂ ਦੇ ਵਿੱਚ ਇਹਨਾਂ ਲੈਸਨਾਂ ਦੇ ਨਾਲ ਸਾਡੇ ਨਾਲ ਜੁੜੇ ਰਹੋਗੇ। So until next week, ਔਰ ਆਉਣ ਵਾਲੇ ਹਫ਼ਤੇ ਤੱਕ me and my dad, we commend unto you ਅਸੀਂ ਦੋਵੇਂ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ the Bible. ਪ੍ਰਭੂ ਦੀ ਬਾਣੀ ਬਾਈਬਲ। Now, in closing, ਆਖਿਰ ਦੇ ਵਿੱਚ my dad's going to pray and offer you a blessing. ਆਓ ਅਸੀਂ ਇਸ ਵੇਲੇ ਪ੍ਰਾਰਥਨਾ ਕਰੀਏ। ਲੈਟਸ ਪ੍ਰੇ। ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਅੱਜ ਦੇ ਦਿਨ ਫਿਰ ਇੱਕ ਨਵਾਂ ਲੈਸਨ ਸ਼ੁਰੂ ਹੋਇਆ ਹੈ। ਸਾਡੀ ਪ੍ਰਾਰਥਨਾ ਹੈ ਕਿ ਪ੍ਰਭੂ ਜਿਵੇਂ ਜਿਵੇਂ ਤੁਹਾਡੀ ਪਵਿੱਤਰ ਬਾਣੀ ਚੋਂ ਅਸੀਂ ਜੋ ਕੁਝ ਵੀ ਸਿੱਖੀਏ ਸਾਡੀ ਮਦਦ ਕਰੋ ਕਿ ਉਹਦੇ ਵਾਸਤੇ ਅਸੀਂ ਅਮਲ ਕਰ ਸਕੀਏ ਔਰ ਤੁਹਾਨੂੰ ਜਾਣ ਸਕੀਏ। ਇਹ ਸਭ ਕੁਝ ਤੁਹਾਡੇ ਪਿਆਰੇ ਬੇਟੇ ਆਪਣੇ ਮੁਕਤੀਦਾਤਾ ਪ੍ਰਭੂ ਯਿਸੂ ਮਸੀਹ ਦਾ ਨਾਮ ਲੈ ਕੇ ਮੰਗਦੇ ਹਾਂ। ਆਮੀਨ। Amen. ਆਮੀਨ।